আলহামদুলিল্লাহ আলহামদুলিল্লাহ ওয়াকাফা ওয়াসসালাতু ওয়াসসালামু আলা মাল্লা নবিয়্যা বাদা ওয়ালা রাসূলা বাদাহু ওয়ালা উম্মাতা বাদা ওয়ালা আলিহি সহাবহি আজমাইন আম্মা বাদু আউযু বিল্লাহি মিনাশ শাইতানির রাজীম বিসমিল্লাহির রহমানির রহিম قَدْ جَاءَكُمْ مِنَ اللَّهِ نُورٌ وَكِتَابٌ مُّبِينٌ صَدَقَ اللَّهُ وَمَوْلَانَا الْعَظِيمُ إِنَّ اللَّهَ وَمَلَائِكَتَهُ يُصَلُّونَ عَلَى النَّبِيِّ يا أيها الذين آمنوا صلوا عليه وسلموا تسليما الصلاة والسلام عليك يا سيدي يا رسول الله وعلى آلك وأصحابك يا حبيب الله ऐसी पहला मुहम्मद दा आदम ते प्यारा कल बनया हसी पहला नूर मुहम्मद दा आदम ते प्यारा कल बनया ਕੁੱਲ ਬਸਾਰਾ ਕਲ ਬਣਿਆ ਕੋਈ ਚੀਜ਼ ਨਹੀਂ ਸੀ ਜਦੋਂ ਉਹ ਹਸਨ ਇਹਦੇ ਕੁੱਲ ਬਸਾਰਾ ਕਲ ਬਣਿਆ ਨਾ ਜ਼ਮੀਨ ਅਸਮਾਨ ਨਾ ਚੰਦ ਸੂਰਜ ਨਾ ਦੱਖਣ ਪਰਬਤ ਲੈਂਦਾ ਸੀ ਓਏ ਉਹ ਦੋਵੇਂ ਸੀ ਚਾਂਦ ਮਦੀਨੇ ਦਾ ਇਹਦੇ ਕੁਤਬੀ ਤਾਰਾ ਕਲ ਬਣਿਆ ਹੈ ਸੀ ਪਹਿਲਾ ਨੂਰ ਸਫਲ ਦਾ ਵੱਜਦਾ ਹੀ ਦਿਨ ਲਗੀ ਹੈ ਸੀ ਪਹਿਲਾ ਨੂਰ ਮੁਹੰਮਦ ਦਾ ਓਏ ਆਦਮ ਤੇ ਪਿਆਰਾ ਕਲ ਬਣਿਆ ਮਤ ਮਾਰੀਏ ਨਾ ਵੀ ਸਮਝਾਂਦੀ ਕਿਉਂ ਨੂਰੀ ਨੂੰ ਖਾਕੀ ਕਹਿੰਦੇ ਨੇ ਇਹ ਖਾਕ ਕਦੋਂ ਜਦੋਂ ਉਹ ਹੈ ਸਨ ਇਹਤੇ ਮਿੱਟੀ ਤੇ ਗਾਰਾ ਕਲ ਬਣਿਆ ਵੇ ਖਾਕ ਕਦੋਂ ਜਦੋਂ ਉਹ ਹੈ ਸਨ ਇਹਤੇ ਮਿੱਟੀ ਤੇ ਗਾਰਾ ਕਲ ਬਣਿਆ ਪਰਦਾ ਪੈ ਗਿਆ ਹਕੀਕਤ ਦੀਆਂ ਅੱਖੀਆਂ ਤੇ ਕਿਉਂ ਅੰਨਿਆਂ ਨੂੰ ਸੂਰਜ ਲੱਭਦਾ ਨਹੀਂ ਅਬ ਜੇਲ ਜਿਆਂ ਬਦਕਾਰਾਂ ਤੀ ਇਹ ਅਰਸ਼ਾਂ ਦਾ ਲਾੜਾ ਕਲ ਬਣਿਆ ਐਸੀ ਪਹਿਲਾ ਨੂਰ ਮੁਹੰਮਦ ਦਾ ਓਏ ਆਦਮ ਤੇ ਪਿਆਰਾ ਕਲ ਬਣਿਆ ਨਾਰੇ ਸਾਲਾ ਨਾਰਾ ਹੈਦਰੀ ਜੈ ਹਿੰਦ
سب صفتاں سب حمداں سب تعریفاں اس خالق کائنات مالک کائنات رازق کائنات کے واسطے جو صمد ہے لم یلد ہے ولم یولد ہے ولم یکن لہ کفوا احد ہے۔ اللہ تعالیٰ کی حمد و ثنا کے بعد ہزار درود حضور نور شافی یوم نشور محمد مصطفیٰ احمد مصطفیٰ تاجدار مدینہ سربر سینہ فخر مجدات حضور نور شافی یوم نشور جس کا شان شمس دعا ہے، بدر دجا ہے، صدر الاولا ہے، نور الخدا ہے، کہف الورا ہے، مصباح الظلم ہے، جمیع شم ہے، شفیع الامم ہے، صاحب الجود والکرم ہے، اللہ جس کا آتم ہے، جبریل جس کا خاتم ہے، براق جس کا مرکب ہے، معراج جس کا سفر ہے، سفر جس کا منتہا ہے، منتہا جس کا مقام ہے، مقام جس کا کعبہ کوثین ہے، کعبہ کوثین جس کا مطلوب ہے، مطلوب جس کا مقصود ہے، مقصود جس کا موجود ہے، وہ سید المرسلین ہے، خاتم النبیین ہے، انس الغریبین ہے، رحمت للعالمین ہے۔ سبحان اللہ پیارے محبوب دے درود و سلام کے بعد میرے واد بتام صاحب صدر پیر صاحب اور بانی محفل قاضی نعیم صاحب علماء کرام ناتھ خان صاحب السلام علیکم ورحمۃ اللہ وبرکاتہ، میں ایک حاضری لوانی ہے، قاضی صاحب جلال بڑا پیار ہے، خطاب جسر اصلی ماشاء اللہ شاہ صاحب کا ہوئے گا، لیکن تھوڑی جی داد کرے میں تھوڑی ٹائم لوں گا اس واسطے کیونکہ یہ آیت کریمہ بلا تمہید، یہ آیات کریمہ پڑھی ہے، علماء نے بیان کیتا ہے کہ اس کو صورت نور کہتے ہیں، اس کو صورت نور کہتے ہیں۔ اللہ تعالیٰ نے فرمایا قد تحقیق آ گیا تمہارے پاس، تحقیق یعنی کہ اللہ وہاں گیا طور پہ تحقیق فرما دیا کہ جی رب نے اعلان کرنا ہے، بالکل ٹھیک ہے، پھر میں تواڈے کول ایک نور آیا ہے، میری طرف سے آیا ہے، من اللہ وکتاب فرمایا کہ من اللہ نور تو مراد حضور پاک ہے بلا تمہید، اور کتاب تو فرمایا کہ کتاب تو مراد قرآن پاک ہے، رب فرما رہا تواڈے کول میں ایک نور بھیجیا ہے۔ اما آمنا فرماندیا نے میں جنیا نور، دائیاں نے آکھیا سا ویکھیا نور، دائیاں آکھیا سا ویکھیا نور، حضور نے فرمایا سب تو پہلا اللہ نے مینوں اپنے نور وچوں پیدا فرمایا۔ ایری تشریح ذرا غور کیتا جائے، صحابہ دی محفل لگی ہوئی ہے، صحابہ دے وچوں ایک ہاتھ بن کے حضرت جابر بن عبداللہ کھڑے ہو گئے، صحابہ دا اے ممنور سی جدو حضور نے ماڑا دا مسکرانا تبسم فرمانا دیکھ لو کہ عرض کرنی عام کسی دی آج یہ وجود نہیں سی پیتی، لیکن اللہ اکبر صحابہ دا عقیدہ کسی حضور کو جو اسی منگا کے مل بھی جانا میں، جو پوچھا گیا تھا میں جواب بھی مل جانا میں، حضرت ابو ہریرہ حضرت جابر رضی اللہ تعالیٰ عنہ کھڑے ہو گئے، کیسا داسی سبحان اللہ، تو میں آنا ہوں نمان اللہ اکبر، میں آنا ہوں نمان، آگے فرمایا سبحان اللہ حضور پاک جدو مہربان ہو گئے تھے آپ، میں جابر کیا بات ہے کی پوچھنا چاہتے ہو؟ دیوانے جو بھی منگ دے میری سرکار، شیر میرا شوق ہوئے گا، دلیل قرآن ہوگی، شیر قرآن حدیث تو خلاف نہیں ہوگی گا، وہیں صاحب صدر بیٹھے ہوئے ہیں، اگے دیوانے جو بھی منگ دے میری سرکار دین دے کرم جس دے بھی کر دے ان سلاتار دین دے سب لوگ کرم جس دے بھی کر دے ان سلاتار دین دے سرکار دین دے نے کرم جس دے بھی کر دے نے او نسلاتار دین دے نے، میرے آقا نے فرمایا
ਐ ਜਾਬਰ ਕੀ ਗੱਲ ਏ ਅਰਜ ਕੀਤੀ ਸੋਹਣਿਆ ਇੱਕ ਖਿਆਲ ਨੇ ਸਤਾਇਆ ਏ ਅੱਲਾ ਨੇ ਸਭ ਤੋਂ ਪਹਿਲਾਂ ਕਿਹੜੀ ਚੀਜ਼ ਪੈਦਾ ਕੀਤੀ ਏ ਜ਼ਮੀਨ ਬਣੀ ਏ ਅਸਮਾਨ ਬਣੇ ਨੇ ਹਿਵਾਨਾਤ ਬਣੇ ਨੇ ਜਮਾਦਾਤ ਬਣੇ ਨੇ ਸਭ ਤੋਂ ਪਹਿਲਾਂ ਕਿਹੜੀ ਚੀਜ਼ ਬਣੀ ਏ ਵਦੁਹਾ ਤੇ ਚਿਹਰੇ ਵਾਲੇ ਨੇ ਇਰਸ਼ਾਦ ਫਰਮਾਇਆ ਯਾ ਜਾਬਿਰੋ ਇਨਨਾ ਅੱਲਾਹ ਤਾਲਾ ਖਲਕਾ ਕਬਲਾ ਲਾਸ਼ਿਆ ਨੂਰਾ ਨਬੀਏ ਕਾਮਿਲ ਨੂਰਹੀ ਹਜ਼ੂਰ ਨੇ ਫਰਮਾਇਆ ਸੁਭਾਨ ਅੱਲਾਹ ਫਿਰ ਮੈਂ ਕਿਉਂ ਨਾ ਆਖਾਂ ਉਹ ਨਬੀ ਪਾਕ ਦੀ ਜ਼ਬਾਨ ਸਾਡੇ ਵਾਸਤੇ ਕੁਰਾਨ ਨਬੀ ਪਾਕ ਦੀ ਜ਼ਬਾਨ ਸਾਡੇ ਵਾਸਤੇ ਕੁਰਾਨ ਕਿਸੇ ਹੋਰੀ ਦਾ ਬਿਆਨ ਚੰਗਾ ਲੱਗਦਾ ਹੀ ਨਹੀਂ ਐ ਜਾਬਰ ਸਭ ਤੋਂ ਪਹਿਲਾਂ ਅੱਲਾ ਤਾਲਾ ਨੇ ਤੇਰੇ ਨਬੀ ਦੇ ਨੂਰ ਨੂੰ ਆਪਣੇ ਨੂਰ ਵਿੱਚੋਂ ਪੈਦਾ ਫਰਮਾਇਆ ਨਾ ਜ਼ਮੀਨ ਨਾ ਸਮਾਨ ਨਾ ਚੰਦ ਸੂਰਜ ਨਾ ਦੱਖਣ ਪਰਬਤ ਲੈਂਦਾ ਸੀ ਉਹ ਦੋਵੇਂ ਸੀ ਚਾਂਦ ਮਦੀਨੇ ਦਾ ਤੇ ਕੁਤਬੀ ਤਾਰਾ ਕਲ ਬਣਿਆ ਵਾਲੋ ਮਾ ਖਾਲਾ ਕਲਾ ਨੂਰ ਦੇ ਉੱਤੇ ਨਾਲ ਕਰਾਂਗਾ ਚੰਦ ਮਿੰਟ ਵਾਸਤੇ ਫਰਮਾਇਆ ਕਿ ਸਭ ਤੋਂ ਪਹਿਲਾ ਹੈ ਜਾਬਰ ਤੇਰੇ ਨਬੀ ਨੇ ਤੇਰਾ ਨਬੀ ਦਾ ਨੂਰ ਅੱਲਾ ਨੇ ਆਪਣੇ ਨੂਰ ਵਿੱਚੋਂ ਪੈਦਾ ਫਰਮਾਇਆ ਸੁਭਾਨ ਅੱਲਾ ਹਜ਼ੂਰ ਨੇ ਸਲਾਤੁ ਸਲਾਮ ਦੀ ਬਾਰਗਾ ਦੇ ਅੰਦਰ ਜਨਾਬ ਜਬਰੀਲ ਅਮੀਨ ਆਏ ਜਬਰੀਲ ਅਮੀਨ ਕਿਸੇ ਨਬੀ ਕੋ ਦੋ ਦਫਾ ਆਏ ਚਾਰ ਦਫਾ ਆਏ ਦਸ ਦਫਾ ਆਏ ਪੰਜਾਹ ਦਫਾ ਆਏ ਤੀਹ ਦਫਾ ਆਏ ਮੇਰੇ ਨਬੀ ਦੀ ਬਾਰਗਾ 25,000 ਮਰਤਬਾ ਆਏ ਅੱਲਾਹੁ ਅਕਬਰ ਝੁਕ ਰਹਾ ਫਲਕ ਵੀ ਜ਼ਮੀਨ ਵੀ ਐਸੀ ਚੌਕਟ ਨਾ ਦੇਖੀ ਕਹੀਂ ਵੇ ਜਿਸ ਜਗ੍ਹਾ ਜਬਰੀ ਨੇ ਅਮੀਂ ਵੀ ਆਪਣੀ ਗਰਦਨ ਝੁਕਾਏ ਹੋਏ ਹੈ ਜਬਰੀਲ ਅਮੀਨ ਬੈਠੇ ਹੋਏ ਨੇ ਮੇਰੇ ਆਕਾ ਕਰੀਮ ਨੇ ਫਰਮਾਇਆ ਜਬਰੀਲ ਦਾ ਸਰੀ ਉਮਰ ਕਿੰਨੀ ਕੁ ਏ ਅੱਜ ਕੀ ਦੀ ਯਾ ਰਸੂਲਾ ਉਮਰ ਦਾ ਤੇ ਪਤਾ ਕੋਨੀ ਹਾਂ ਹਾਂ ਕੁਤਬ ਵਾਲੀ ਉਠੋ ਇੱਕ ਨੂਰ ਦਾ ਸਤਾਰਾ ਚਮਕਦਾ ਦੇਖਦਾ ਸਨ 70,000 ਸਾਲ ਬਾਅਦ ਉਹ ਚਮਕਦਾ ਸੀ 72,000 ਮਰਤਬਾ ਮੈਂ ਵੇਖਿਆ ਅੱਲਾ ਦੇ ਪਿਆਰੇ ਮਹਬੂਬ ਨੇ ਫਰਮਾਇਆ ਵਾਈ ਜਾ ਤੇ ਰੱਬੀ ਆ ਨਾ ਜ਼ਾਲੇ ਗੱਲ ਕਾਉਂ ਕਬ ਹੈ ਮੇਰੇ ਜਬਰੀਲ ਰੱਬ ਇੱਜ਼ਤ ਦੀ ਕਸਮੇ ਉਸ ਤਾਰਾ ਮੈਂ ਸਾ ਨਾ ਜ਼ਮੀਨ ਸਮਾਨੇ ਨਾ ਚੰਦ ਸੂਰਜ ਨਾ ਦੱਖਣ ਪਰਬਤ ਲੈਂਦਾ ਸੀ ਉਹ ਦੋਵੇਂ ਸੀ ਚਾਂਦ ਮਦੀਨੇ ਦਾ ਇਹਦੇ ਕੁਤਬੀ ਤਾਰਾ ਕਲ ਬਣਿਆ ਦਾਈਆਂ ਕਹਿੰਦੀਆਂ ਨੇ ਅਸਾਂ ਦੇਖਿਆ ਨੂਰ ਹਜ਼ਰਤ ਅੰਮਾ ਆਮਨਾ ਫਰਮਾਉਂਦੀਆਂ ਨੇ ਜਦੋਂ ਮੇਰੇ ਮਹਬੂਬ ਦਾ ਵਲਾਦਤ ਦਾ ਟਾਈਮ ਆਇਆ ਮਾੜੀ ਜੀ ਦਰਦੀ ਜੀ ਹੋਈ ਮੇਰੇ ਮਕਾਮ ਦੀ ਦੀਵਾਰ ਫਟੀ ਲੰਮੀ ਜੀ ਔਰਤ ਆਈ ਮੈਂ ਪਰੇਸ਼ਾਨ ਹੋ ਗਈ ਹਜ਼ਰਤ ਆਮਨਾ ਫਰਮਾਉਂਦੀਆਂ ਨੇ ਮੈਂ ਪੁੱਛਿਆ ਕੌਣ ਏ ਉਸ ਨੇ ਜੋ ਆਬਤਾਂ ਨੇ ਆਮਨਾ ਘਬਰਾਉਣ ਦੀ ਜ਼ਰੂਰਤ ਤੋਂ ਨਹੀਂ ਮੈਂ ਹਵਾ ਵਾਂ ਮੈਂ ਸਾਰੀ ਕਹਿਨਾਤ ਦੀ ਵਾਲਦਾ ਵਾਂ ਮਾਜ ਮੁਹੰਮਦ ਦੀ ਤਾਈ ਬਣ ਕੇ ਆਈਆਂ ਹਜ਼ਰਤ ਮਰੀਅਮ ਆਈਆਂ ਹਜ਼ਰਤ ਮਰੀਆਂ ਵੀ ਆਈਆਂ ਆਸ਼ਾ ਵੀ ਆਈਆਂ ਜਦੋਂ ਹਜ਼ੂਰ ਦਾ ਜ਼ਹੂਰ ਹੋਇਆ ਤਸ਼ਰੀਫ ਆਪਣੀ ਹੋਈ ਆਪ ਦੀ ਵਾਲਦਾ ਸਾਹਿਬਾ ਫਰਮਾਉਂਦੀਆਂ ਨੇ ਇੰਨਾ ਖਰਜਾ ਮਿੰਨੀ ਨੂਰ ਅਦਾਤ ਨੀ ਕਸੂਰ ਸ਼ਾਮ ਅੰਮਾ ਆਮਨਾ ਫਰਮਾਉਂਦੀਆਂ ਨੇ ਹਜ਼ੂਰ ਦੇ ਸਦਕਿਆ ਸੇ ਨੂਰ ਦੀ ਲਾਲ ਨਿਕਲੀ ਇਹ ਸਦਕੇ ਮੈਂ ਸ਼ਾਮ ਦੇ ਮਹੱਲ ਵੇਖ ਲੈ ਸ਼ਾਮ ਦੇ ਮਹੱਲ ਵੇਖ ਲਏ ਦਾਈਆਂ ਨੇ ਜਿਸ ਵਕਤ ਸੋਹਣੇ ਮਹਬੂਬ ਦਾ ਚਿਹਰਾ ਵੇਖਿਆ ਤੇ ਪੁਕਾਰ ਉੱਠੀਆਂ ਦਾਈਆਂ ਸਭ ਹੈਰਾਨ ਰਹਿ ਗਈਆਂ ਆਮਨਾ ਦਾ ਲਾਲ ਵੇਖ ਕੇ ਦਾਈਆਂ ਸਭ ਹੈਰਾਨ ਰਹਿ ਗਈਆਂ ਆਮਨਾ ਦਾ ਲਾਲ ਵੇਖ ਕੇ ਮੁਨਕਰ
ਕਾਫਰਾਂ ਨੂੰ ਮੌਤ ਪੈ ਗਈ ਸੋਨੇ ਦਾ ਮਿਲਾਦ ਵੇਖ ਕੇ ਸੋਨਿਆਂ ਨੇ ਮਾਨ ਟੁੱਟ ਗਏ ਸੋਨੀ ਦਾ ਜਮਾਲ ਵੇਖ ਕੇ ਦਾਈਆਂ ਸਭ ਹੈਰਾਨ ਰਹਿ ਗਈਆਂ ਹੋਇਆ ਮਨਾਂ ਦਾ ਲਾਲ ਵੇਖ ਕੇ ਉਹ ਮੁਨਕਰਾਂ ਨੂੰ ਮੌਤ ਪੈ ਗਈ ਸੋਨੇ ਦਾ ਮਿਲਾਦ ਵੇਖ ਕੇ ਸੋਨੇ ਤੇ ਕੁਰਬਾਨ ਹੋ ਗਿਆ ਹਬਸ਼ੀ ਬਲਾਲ ਵੇਖ ਕੇ ਸੋਨੇ ਤੇ ਕੁਰਬਾਨ ਹੋ ਗਿਆ ਹਬਸ਼ੀ ਬਲਾਲ ਵੇਖ ਕੇ ਯਮਨੀ ਬਾ ਇਮਾਨ ਹੋ ਗਿਆ ਉਂਗਲੀ ਦਾ ਕਮਾਲ ਵੇਖ ਕੇ ਕਦ ਜਾ ਤੂੰ ਮਿਨਾ ਲਹਿ ਨੂਰ ਆ ਗਿਆ ਤੁਹਾਰੇ ਪਾਸ ਨੂਰ ਅੱਲਾ ਫਰਮਾਰਿਆ ਨੇ ਮੈਂ ਭੇਜਿਆ ਨੂਰ ਭੇਜਿਆ ਨੂਰ ਆਮਨਾ ਫਰਮਾਦਿਆ ਮੈਂ ਜਨਿਆ ਨੂਰ ਔਰ ਦਾਈਆਂ ਲੱਗਿਆ ਸਰ ਦੇਖਿਆ ਨੂਰ ਇਸ ਵਾਸਤੇ ਨੂਰ ਅਜ਼ਲੀ ਚਮਕਿਆ ਗੈਬ ਹਨੇਰਾ ਹੋ ਗਿਆ ਕਮਲੀ ਵਾਲਾ ਆ ਗਿਆ ਥਾਂ ਥਾਂ ਸਵੇਰਾ ਹੋ ਗਿਆ।